नमस्कार दोस्तों, निरोग जीवन संस्थान के यूट्यूब चैनल आरबीएल मीडिया में आपका स्वागत है। अपडेट मोगा से आ रही है। मोगा के बागा पुराना में एक युवक की गोली मारकर हत्या कर दी गई है। बागा पुराना के गांव राजियाना में पेट्रोल पंप पर एक युवक कुर्सी पर बैठा था कि मोटरसाइकिल पर आए दो नकाबपोश युवकों द्वारा उसे गोली मार दी गई, उसकी हत्या कर दी गई। इसके बाद युवक उसका मोबाइल भी जेब में से निकाल कर ले गए। घटना की सूचना के बाद पुलिस यहां पर पहुंच गई। पुलिस अधिकारियों द्वारा मौके का मुआयना किया गया। देखिए इस प्रकार से यहां पर पुलिस मौके का मुआयना कर रही है। हमारे प्रतिनिधि सुखचैन सिंह द्वारा ये तस्वीर हमें भेजी जा रही है, हम आपको दिखा रहे हैं। बने रहे हमारे साथ, देखते रहे हमारा चैनल। हमारे चैनल को सब्सक्राइब करना न भूलें। पंपे जो कत्ल हुआ जी, सिर्फ गोली मार दी। दो लड़के सी जी जिन्होंने मुंह बन्ने होया सी, काले रंग दे मोटरसाइकिल ते आए। मुंडा इत्थे वर्कर है, काम करदा है पंप दे उपर। कुर्सी ते बैठा सी, पिछले पासे उहदे सिर दे विच गोली मार के चले गए। कोई लुट खो नहीं है, कोई हो कुछ नहीं है। सो प्रिमाफिशाई हाले तक ये लगता भी कोई पर्सनल एनिमिटी का मसला है। हथियार जिहड़े ने साडे ऑलमोस्ट 100% सारे जमा है। हुण ये देखण वाली गल है कि लाइसेंस वैपन सी या कोई इलीगल वैपन सी। ये तो जो केस ट्रेस होगा उदो पता लगेगा जी भी इलीगल वैपन सी या कोई हो सकता, क्योंकि सानू आस नहीं है कि ਮੋਗਾ ਜ਼ਿਲ੍ਹੇ ਦਾ ਕੋਈ ਵੈਪਨ ਲੀਗਲ ਵੈਪਨ ਜਿਹੜਾ ਕਿਸੇ ਵਾਰਦਾਤ ਵਿੱਚ ਯੂਜ਼ ਹੋਏਗਾ, ਕਿਉਂਕਿ ਸਾਡੇ ਤਕਰੀਬਨ ਸਾਰੇ ਜਵਾਨ ਇਹਦੇ ਵਿੱਚ ਬਿਲਕੁਲ ਤੁਹਾਡੀ ਗੱਲ ਠੀਕ ਹੈ। ਮੂੰਹ ਇਹਨਾਂ ਨੇ ਬੰਨੇ ਹੋਏ ਸੀ, ਪਰ ਮੂੰਹ ਉਹਨਾਂ ਨੇ ਇੱਥੇ ਆ ਕੇ ਬੰਨੇ ਜਾਂ ਪਿੱਛੋਂ ਕਿਤੋਂ ਬੰਨ ਕੇ ਆਏ, ਇਹ ਗੱਲ ਇਨਵੈਸਟੀਗੇਸ਼ਨ ਦਾ ਮੁੱਦਾ ਜੀ। ਸਾਨੂੰ ਇੱਕ ਵਾਰੀ ਤਫਤੀਸ਼ ਕੰਪਲੀਟ ਕਰ ਲੈਂਦੇ, ਉਹ ਤੋਂ ਬਾਅਦ ਕਰਾਂਗੇ। ਸਰ ਜਿਹੜੇ ਬਾਗਾ ਪੁਰਾਣਾ ਦੇ ਵਿੱਚ ਜਿਵੇਂ ਮੇਨ ਚੌਂਕ ਹੈਗਾ, ਕਦੇ ਨਾਕਾ ਨੀ ਇੱਥੇ ਦੇਖਿਆ, ਕੋਈ ਚੈਕਿੰਗ ਨੀ ਦੇਖੀਗੀ ਬਾਗਾ ਪੁਰਾਣਾ ਵਿੱਚ, ਖਾਸ ਕਰਕੇ ਚੌਂਕ ਦੇ ਵਿੱਚ ਕਦੇ ਨਾਕਾ ਨੀ ਦੇਖਿਆ ਗਾ। ਕਿੱਥੇ ਗੱਡੀਆਂ ਬਹੁਤ ਜ਼ਿਆਦਾ ਅਸੀਂ ਦੇਖਦੇ ਹੈਗੇ, ਕਿਉਂਕਿ ਅਸੀਂ ਪੱਤਰਕਾਰੀ ਲਾਈਨ ਦੇ ਵਿੱਚ ਹੋਣ ਕਰਕੇ ਅਸੀਂ ਦੇਖਦੇ ਰਹਿੰਦੇ ਹਾਂ ਵੀ ਬਹੁਤ ਗੱਡੀਆਂ ਇਹੋ ਜਿਹੀਆਂ ਲੰਘਦੀਆਂ ਜਿਹਨਾਂ ਦੇ ਕਾਲੇ ਸ਼ੀਸ਼ੇ ਨੇ, ਉਹਨਾਂ ਨੂੰ ਦੇਖਿਆ ਨਹੀਂ ਜਾਂਦਾ, ਝਾਕਿਆ ਨਹੀਂ ਜਾਂਦਾ। ਆਮ ਲੋਕਾਂ ਨੂੰ ਜ਼ਰੂਰ ਲੋਕਲ ਜਿਹੜੇ ਹੈਗੇ ਆ ਉਹਨੂੰ ਰੋਕ ਕੇ ਉਹਨਾਂ ਦੇ ਚਲਾਨ ਕੱਟੇ ਜਾਂਦੇ ਆ, ਇਹ ਕੀ ਕਾਰਨ ਹੈਗੇ ਜੀ? ਰੈਗੂਲਰ ਨਾਕਾ ਲੱਗਦਾ ਜੀ, ਇਹ ਗੱਲ ਨਹੀਂ ਹੈ ਕਿ ਨਹੀਂ ਲੱਗਦਾ। ਇੱਥੇ ਸਵੇਰੇ ਵੀ ਔਰ ਸ਼ਾਮ ਵੀ ਇੱਥੇ ਪੱਕਾ ਨਾਕਾ ਹੁੰਦਾ ਆ, ਔਰ ਉਹਨੂੰ ਬਕਾਇਦਾ ਜਿਹੜੇ ਸਾਡੇ ਗਸਟ ਅਫਸਰ ਨੇ ਉਹਨਾਂ ਦੀ ਡਿਊਟੀ ਲੱਗਦੀ, ਜਿਹੜੇ ਉਹਨਾਂ ਨੂੰ ਚੈੱਕ ਕਰਦੇ, ਚੈੱਕ ਕਰਕੇ ਰਿਪੋਰਟ ਮੇਰੇ ਕੋਲ ਆਉਂਦੀ। ਇਹ ਨਹੀਂ ਤੁਸੀਂ ਕਹਿ ਸਕਦੇ ਕਿ ਉੱਥੇ ਨਾਕਾ ਹੀ ਨਹੀਂ ਹੁੰਦਾ, ਪਰ ਇਹ ਤੁਹਾਡੀ ਗੱਲ ਜ਼ਰੂਰ ਹੈ ਅਤੇ ਗੌਰ ਕਰਾਂਗੇ ਵੀ ਜੇ ਕੋਈ ਕਾਲੀ ਸ਼ੀਸ਼ੇ ਵਾਲੀ ਗੱਡੀ ਜਾਂ ਹੋਰ ਕੋਈ ਹੋਏਗੀ ਤਾਂ ਉਹਨੂੰ ਚੈੱਕ ਜ਼ਰੂਰ। ਸਰ ਤੁਸੀਂ ਸੀਸੀਟੀਵੀ ਚੈੱਕ ਕੀਤੀ ਹੈ, ਸੀਸੀਟੀਵੀ ਦੇ ਵਿੱਚ ਕੀ ਸ਼ੋਅ ਹੋ ਰਿਹਾ? ਮੈਂ ਆਹੀ ਜੋ ਤੁਹਾਨੂੰ ਦੱਸਿਆ, ਤੁਹਾਨੂੰ ਵੀ ਦੋ ਲੜਕੇ ਨੇ ਮੂੰਹ ਬੰਨੇ ਹੋਏ, ਬਾਕੀ ਜਿਹੜਾ ਉਹ ਸਬਜੈਕਟ ਟੂ ਇਨਵੈਸਟੀਗੇਸ਼ਨ ਆ ਜੋ ਸਾਹਮਣੇ ਆਏਗਾ ਦੱਸਾਂਗੇ।